Now let us start with your poem Night of the Scorpion by Nassim Ezekiel. So you can see from the page that it is basically about a woman who is bitten by a scorpion. Scorpion ki hinda bichu. So this is a poem which is set in a village, and in this poem a lady is stung by a scorpion. So she is bitten by a scorpion. And now let us have a look at the writer first. So here is the writer, Nassim Ezekiel. So Nassim Ezekiel was, so I am reading out from the picture given here. Just have a look. So he was an Indian Jewish poet, actor, playwright, editor and art critic. So he was born in 1924 and he died in 2004. So now just open your books on page number 14, Insights. So just open it on page number 14. Just have a look at the introduction. So he was born in a Jewish family. So I'm reading out from your book only, page number 14. He was born in a Jewish family in Mumbai. He retired as professor of English from Bombay University. Ezekiel was not only a poet but also playwright, critic and editor of a literary and art journal. He was one of the India's best known writers in English in the post-independence era. So post-independence era simply means the time after independence. So he is known as the best writers in English. So now let us have a look at the introduction to the poem. First have a look at this picture that you might be seeing now. So just have a look. The poem is about the night. So here there is a picture of the scorpion bichu. So the poem is about the night when a woman, the poet's mother, in a poor village in India is stung by a scorpion. So ek chota ja pind hai. So a woman lives there aur ek din ki hunda hai ke she is stung by a scorpion. Her concerned neighbors come to offer advice and help. So, ਜਦੋਂ ਦੇ ਨੇਬਰਸ ਨੂੰ ਪਤਾ ਚੱਲਦਾ ਹੈ, ਦੇ ਕਮ ਟੂ ਆਫਰ ਹਰ ਐਡਵਾਈਸ ਐਂਡ ਹੈਲਪ. ਦ ਨੇਬਰਸ, ਹਰ ਹਸਬੈਂਡ ਐਂਡ ਦ ਲੋਕਲ ਹੋਲੀ ਮੈਨ ਟਰਾਈ ਡਿਫਰੈਂਟ ਕਿਓਰਸ. ਸੋ ਇਸ ਪੋਇਮ 'ਚ ਜਿੱਦਾਂ ਕਿ ਤੁਸੀਂ ਪੜ੍ਹੋਗੇ, ਦ ਨੇਬਰਸ ਆਲਸੋ ਆਫਰ, ਦੇ ਆਫਰ ਐਡਵਾਈਸ, ਕਿਓਰਸ ਆਫਰ ਕਰਦੇ. ਕਿਓਰਸ ਕੀ ਹੁੰਦੇ? ਇਲਾਜ. Her husband also tries to cure her and the local holy man is also called there. Jehda utthon da koi tantar mantar karan wala, he also comes there. But time proves to be the best healer. So kinni der, 20 hours oh log lagge rehnde hai ki kisi tarah de naal mother nu rahat pahunche. But ਇੱਥੇ ਕੀ ਹੁੰਦਾ, ਨੋ ਨਥਿੰਗ ਵਰਕਸ ਐਕਸੈਪਟ ਦ ਟਾਈਮ. ਸਮੇਂ ਦੇ ਨਾਲ ਆਪੇ ਠੀਕ ਹੋ ਜਾਂਦਾ. ਟਾਈਮ ਪਰੂਵਸ ਟੂ ਬੀ ਦ ਬੈਸਟ ਹੀਲਰ. ਆਫਟਰ 20 ਆਵਰਸ ਇਟ ਲੋਸਟ ਇਟਸ ਸਟਿੰਗ. ਸੋ 20 ਘੰਟੇ ਜਿਹੜੀ ਮਦਰ ਹੈ ਉਹ ਕੀ ਕਰਦੀ ਰਹਿੰਦੀ ਹੈ? ਤੜਫਦੀ ਰਹਿੰਦੀ ਹੈ. ਬਟ ਆਫਟਰ 20 ਆਵਰਸ ਇਟ ਲੋਸਟ ਇਟਸ ਸਟਿੰਗ, ਕਿ ਉਹਦੀ ਜਿਹੜੀ ਮਦਰ ਦੀ ਜਿਹੜੀ ਸਫਰਿੰਗ ਸੀ ਉਹ ਬੰਦ ਹੋਈ, ਉਹ ਠੀਕ ਹੋ ਗਈ. After her ordeal, so ordeal is a very difficult experience. So after her ordeal, the mother is merely thankful that the scorpion stung her and not the children. So and ye sirf ki hunda ke jehdi mother hai, she is only thankful that the scorpion stung her and not the children. So she is merely thankful about that. So this is what the poem is about. So now let us read out from your textbook the introduction to the poem. So just have a look. The poem, so it is again page number 14,
The poem Night of the Scorpion demonstrates the close-knit relationships between the family and the village community. So, ਇਹਦੇ ਵਿੱਚ ਕਿਹਨਾਂ ਦੇ ਨੇੜੇ ਦੇ ਰਿਸ਼ਤੇ ਸਮਝ ਆਉਂਦੇ ਆ, ਜਿਹੜੇ ਕਿ ਪਿੰਡ ਦੇ ਲੋਕ ਹੈ ਅਤੇ ਜਿਹੜੇ ਫੈਮਲੀ ਹੈ. The poem is essentially a celebration of a mother's love for her children. So, ਇਹਨੂੰ ਆਪਾਂ ਥੀਮ ਵੀ ਕਹਿ ਸਕਦੇ ਹਾਂ ਕਿ ਕਿਉਂਕਿ ਐਂਡ 'ਚ ਸੋ ਇਟ ਬੇਸਿਕਲੀ ਦ ਪੋਇਮ ਸੈਲੀਬਰੇਟਸ ਦ ਮਦਰ ਐਂਡ ਦ ਚਾਈਲਡ ਬੋਂਡ. ਕਿਉਂਕਿ ਐਂਡ 'ਚ ਮਦਰ ਕੀ ਕਹਿੰਦੀ ਹੈ, ਦੇਖੋ ਦ ਮਦਰਸ ਰਿਸਪੋਂਸ ਆਫਟਰ ਹਰ ਰਿਕਵਰੀ. ਸੋ ਜਦੋਂ ਠੀਕ ਹੋ ਜਾਂਦੀ ਹੈ ਸਿਰਫ ਕੀ ਕਹਿੰਦੀ ਹੈ, ਥੈਂਕ ਗੋਡ ਦ ਸਕੋਰਪੀਅਨ ਪਿਕਡ ਔਨ ਮੀ ਐਂਡ ਸਪੇਅਰਡ ਮਾਈ ਚਿਲਡਰਨ ਰੈਪ੍ਰੀਜੈਂਟਸ ਹਰ ਸੈਲਫਲੈਸ ਮੈਟਰਨਲ ਲਵ. ਸੋ ਮੈਟਰਨਲ ਇਜ਼ ਮਦਰਲੀ ਲਵ. ਸੋ ਨਾਓ ਲੈਟਸ ਸਟਾਰਟ ਦ ਪੋਇਮ. ਸੋ ਨਾਈਟ ਆਫ ਦ ਸਕੋਰਪੀਅਨ, ਕਿਉਂਕਿ ਇੱਕ ਰਾਤ ਦੀ ਕਹਾਣੀ ਹੈ ਜਦੋਂ ਮਦਰ ਨੂੰ ਬਿੱਛੂ ਕੱਟ ਲੈਂਦਾ. ਸੋ ਆਈ ਰਿਮੈਂਬਰ ਦ ਨਾਈਟ ਮਾਈ ਮਦਰ ਵਾਜ ਸਟੰਗ ਬਾਏ ਅ ਸਕੋਰਪੀਅਨ. ਸੋ ਜਿਹੜਾ ਪੋਇਟ ਹੈਗਾ, ਜਿਹੜਾ ਯੂ ਮੇ ਸੇ ਦ ਸਪੀਕਰ ਇਨ ਦ ਪੋਇਮ, ਹੀ ਨਾਓ ਹੀ ਇਜ਼ ਅ ਗਰੋਨ ਅਪ ਮੈਨ ਐਂਡ ਹੀ ਰਿਮੈਂਬਰਸ ਦ ਟਾਈਮ ਵੈਨ ਹੀ ਵਾਜ਼ ਅ ਯੰਗ ਬੋਏ ਐਂਡ ਵੈਨ ਦ ਮਦਰ ਵਾਜ ਬਿਟਨ ਬਾਏ ਅ ਸਕੋਰਪੀਅਨ. ਸੋ ਰਿਮੈਂਬਰ ਤੋਂ ਹੀ ਕੀ ਪਤਾ ਲੱਗਦਾ ਦੈਟ ਦ ਪੋਇਮ ਇਜ਼ ਅ ਫਲੈਸ਼ਬੈਕ ਆਫ ਸੌਟਸ. ਆਈ ਰਿਮੈਂਬਰ ਦ ਨਾਈਟ ਮਾਈ ਮਦਰ ਵਾਜ ਸਟੰਗ ਬਾਏ ਅ ਸਕੋਰਪੀਅਨ. 10 ਆਵਰਸ ਆਫ ਸਟੈਡੀ ਰੇਨ ਹੈਡ ਡਰਿਵਨ ਹਿਮ ਟੂ ਕਰੋਲ ਬਨੀਥ ਅ ਸੈਕ ਆਫ ਰਾਈਸ. ਸੋ ਫਿਰ ਉਹ ਕੀ ਸ਼ੁਰੂ 'ਚ ਕੀ ਕਹਿੰਦਾ ਕਿ ਆਈ ਰਿਮੈਂਬਰ ਦ ਨਾਈਟ ਵੈਨ ਮਾਈ ਮਦਰ ਵਾਜ ਬਿਟਨ ਬਾਏ ਅ ਸਕੋਰਪੀਅਨ ਐਂਡ ਦ ਸਕੋਰਪੀਅਨ ਹੈਡ ਕਮ ਇਨਸਾਈਡ ਦ ਹਾਊਸ ਬਿਕੋਜ ਆਫ ਸਟੈਡੀ ਰੇਨ. ਸਟੈਡੀ ਮੀਨਸ ਕੰਟੀਨਿਊਸ. ਸੋ ਅਦਰਵਾਈਜ਼ ਦ ਸਕੋਰਪੀਅਨ ਵੁੱਡ ਨਾਟ ਹੈਵ ਕਮ ਇਨਸਾਈਡ ਦ ਹਾਊਸ. ਵਾਈ ਡਿਡ ਇਟ ਕਮ? ਬਿਕੋਜ ਆਊਟਸਾਈਡ ਇਟ ਵਾਜ ਰੇਨਿੰਗ ਕੰਟੀਨਿਊਸਲੀ. ਸੋ 10 ਘੰਟੇ ਤੋਂ ਲਗਾਤਾਰ ਬਾਰਿਸ਼ ਹੋ ਰਹੀ ਸੀ. ਸੋ 10 ਆਵਰਸ ਆਫ ਸਟੈਡੀ ਰੇਨ ਹੈਡ ਡਰਿਵਨ ਹਿਮ ਟੂ ਕਰੋਲ ਬਨੀਥ ਅ ਸੈਕ ਆਫ ਰਾਈਸ. ਸੋ ਬਾਹਰ ਮੀਂਹ ਪੈ ਰਿਹਾ ਸੀ, ਉਸ ਤੋਂ ਬਚਣ ਵਾਸਤੇ ਦ ਸਕੋਰਪੀਅਨ ਹੈਡ ਕਮ ਇਨਸਾਈਡ ਦ ਹਾਊਸ ਐਂਡ ਆਫਟਰ ਕਮਿੰਗ ਇਨਸਾਈਡ ਦ ਹਾਊਸ ਇਟ ਹੈਡ ਹਿਡਨ ਇਟਸੈਲਫ ਬਨੀਥ ਅ ਸੈਕ ਆਫ ਰਾਈਸ. ਸੋ ਉੱਥੇ ਜਦੋਂ ਉੱਥੇ ਇੱਕ ਘਰ ਦੇ ਅੰਦਰ ਇੱਕ ਚੌਲਾਂ ਦਾ ਬੋਰਾ ਪਿਆ ਸੀ, ਜਿੱਥੇ ਕਿ ਜਿਹੜਾ ਸਕੋਰਪੀਅਨ ਸੀ ਉਹਦੇ ਨੀਚੇ ਜਾ ਕੇ ਛੁਪ ਗਿਆ. ਪਾਰਟਿੰਗ ਵਿਦ ਹਿਸ ਪੋਇਜ਼ਨ ਫਲੈਸ਼ ਆਫ ਡਾਇਬੋਲਿਕ ਟੇਲ ਇਨ ਦ ਡਾਰਕ ਰੂਮ ਹੀ ਰਿਸ ਦ ਰੇਨ ਅਗੇਨ. ਸੋ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਇਟ ਸਟੰਗ ਦ ਮਦਰ. ਸੋ ਮਦਰ ਮਾਈਟ ਹੈਵ ਗੋਨ ਦੇਅਰ ਮੇ ਬੀ ਟੂ ਟੇਕ ਰਾਈਸ ਆਊਟ ਆਫ ਦੈਟ ਸੈਕ, ਔਰ ਮੇ ਬੀ ਸ਼ੀ ਹੈਡ ਗੋਨ ਦੇਅਰ ਫੋਰ ਸਮ ਵਰਕ ਫੋਰ ਸਮ ਇਰੈਂਟ. ਸੋ ਪਾਰਟਿੰਗ ਵਿਦ ਹਿਸ ਪੋਇਜ਼ਨ. ਸੋ ਇੱਕ ਸਕਿੰਟ ਦੇ ਵਿੱਚ ਜਿਹੜਾ ਸਕੋਰਪੀਅਨ ਸੀਗਾ ਉਹਨੇ ਕੀ ਕੀਤਾ, ਉਹਨੇ ਕੱਟ ਲਿਆ. ਪਾਰਟਿੰਗ ਵਿਦ ਹਿਸ ਪੋਇਜ਼ਨ. ਸੋ ਉਹਨੇ ਆਪਣਾ ਜ਼ਹਿਰ ਕਿੱਥੇ ਛੱਡ ਦਿੱਤਾ? ਇਨ ਦ ਬੋਡੀ ਆਫ ਦ ਮਦਰ. ਪਾਰਟਿੰਗ ਵਿਦ ਹਿਸ ਪੋਇਜ਼ਨ ਫਲੈਸ਼ ਆਫ ਡਾਇਬੋਲਿਕ ਟੇਲ ਇਨ ਦ ਡਾਰਕ ਰੂਮ ਹੀ ਰਿਸਕਡ ਦ ਰੇਨ ਅਗੇਨ. ਸੋ ਉਹਨੇ ਕੱਟਿਆ ਔਰ ਸਿਰਫ ਇੱਕ ਮਾੜੀ ਜਿਹੀ ਝਲਕ ਦਿਖੀ. ਫਲੈਸ਼ ਆਫ ਡਾਇਬੋਲਿਕ ਟੇਲ. ਡਾਇਬੋਲਿਕ ਮੀਨਸ ਇਵਿਲ. ਸੋ ਉਹਦੀ ਜਿਹੜੀ ਟੇਲ ਸੀ, ਸੋ ਦਿਸ ਇਜ਼ ਦ ਟੇਲ ਆਫ ਦ ਸਕੋਰਪੀਅਨ. ਸੋ ਸਿਰਫ ਇਹੀ ਹਿਲਦੀ ਹਨੇਰੇ 'ਚ ਦਿਖੀ. ਸੋ ਡਾਇਬੋਲਿਕ ਟੇਲ ਇਨ ਦ ਡਾਰਕ ਰੂਮ. ਫਲੈਸ਼ ਆਫ ਡਾਇਬੋਲਿਕ ਟੇਲ ਇਨ ਦ ਡਾਰਕ ਰੂਮ. ਸੋ ਇਟ ਵੈਂਟ ਆਊਟ ਵਿਦ ਗ੍ਰੇਟ ਸਪੀਡ. ਹੀ ਰਿਸਕ ਦ ਰੇਨ ਅਗੇਨ. ਸੋ ਮਾੜੀ ਜਿਹੀ ਉਹਦੀ ਟੇਲ ਹੀ ਦਿਖੀ ਔਰ ਦੈਨ ਇਟ ਵੈਂਟ ਆਊਟ ਇਨ ਦ ਰੇਨ. ਹੀ ਰਿਸਕ ਦ ਰੇਨ ਅਗੇਨ. ਦ ਪੈਜ਼ੈਂਟਸ ਕੇਮ ਲਾਈਕ ਸਵਾਰਮਸ ਆਫ ਫਲਾਈਜ਼. ਨਾਓ ਪੈਜ਼ੈਂਟਸ ਆਰ ਦ ਸਮਾਲ ਫਾਰਮਰਸ. ਸੋ ਜਿਹੜੇ ਛੋਟੇ ਕਿਸਾਨ ਸੀਗੇ. ਦ ਪੈਜ਼ੈਂਟਸ ਕੇਮ ਲਾਈਕ ਸਵਾਰਮਸ ਆਫ ਫਲਾਈਜ਼. ਸੋ ਜਿਹੜੇ ਨੇੜੇ ਦੇ ਨੇਬਰ ਸੀਗੇ, ਦੇ ਕੇਮ ਲਾਈਕ, ਜਿਸ ਤਰ੍ਹਾਂ ਕਿ ਫਲਾਈਜ਼ ਦਾ ਝੁੰਡ ਆਉਂਦਾ ਹੈਗਾ. ਸੋ ਦੇ ਕੇਮ ਲਾਈਕ ਸਵਾਰਮਸ ਆਫ ਫਲਾਈਜ਼ ਐਂਡ ਬਸਟ ਦ ਨੇਮ ਆਫ ਗੋਡ 100 ਟਾਈਮਸ. ਸੋ ਦੈਨ ਦੇ ਚਾਂਟਿਡ ਦ ਨੇਮ ਆਫ ਗੋਡ 100 ਟਾਈਮਸ ਟੂ ਪੈਰਾਲਾਈਜ਼ ਦ
evil one. So what did they do? ਜਦੋਂ ਪੈਜੈਂਟਸ ਆਏ ਉਹਨਾਂ ਨੇ ਕੀ ਕੀਤਾ? ਦੇ ਜਸਟ ਦੇ ਟੁੱਕ ਦ ਨੇਮ ਆਫ ਗੋਡ 100 ਟਾਈਮਸ ਟੂ ਪੈਰਾਲਾਈਜ਼ ਦ ਇਵਿਲ ਵਨ. ਨਾ ਹੂ ਇਜ਼ ਦ ਇਵਿਲ ਵਨ ਹੀਅਰ? ਇਵਿਲ ਵਨ ਇਜ਼ ਦ ਸਕੋਰਪੀਅਨ. ਸੋ ਫਿਰ ਉਹਨਾਂ ਨੇ ਕੀ ਕੀਤਾ? ਦੇ ਟੁੱਕ ਦ ਨੇਮ ਆਫ ਗੋਡ ਰਿਪੀਟਿਡਲੀ. ਸੋ ਦਿਸ ਵਾਜ ਡਨ ਟੂ ਰੈਂਡਰ ਦ ਸਕੋਰਪੀਅਨ ਇਨਇਫੈਕਟਿਵ. ਪੈਰਾਲਾਈਜ਼ ਦਾ ਮਤਲਬ ਇਹ ਕੀ ਹੈ? ਤਾਂ ਕਿ ਉਹ ਉੱਥੇ ਹੀ ਇਟ ਸ਼ੁੱਡ ਨਾਟ ਮੂਵ. ਸੋ ਉਹਨਾਂ ਨੇ ਕੀ ਕੀਤਾ ਕਿ ਜਿੱਥੇ ਵੀ ਸਕੋਰਪੀਅਨ ਹੈਗਾ ਉੱਥੇ ਹੀ ਉਹ ਰੁਕ ਜਾਵੇ. ਐਂਡ ਬਸ ਦ ਨੇਮ ਆਫ ਗੋਡ 100 ਟਾਈਮਸ ਟੂ ਪੈਰਾਲਾਈਜ਼ ਦ ਇਵਿਲ ਵਨ. ਸੋ ਆਈ ਹੋਪ ਦਿਸ ਇਜ਼ ਕਲੀਅਰ. ਜਸਟ ਹੈਵ ਅ ਲੁੱਕ. ਸੋ ਆਏ ਅਤੇ ਉਹਨਾਂ ਨੇ ਕੀ ਕੀਤਾ? ਦੇ ਸਟਾਰਟਿਡ ਟੇਕਿੰਗ ਦ ਨੇਮ ਆਫ ਗੋਡ ਸੋ ਐਜ਼ ਟੂ ਮੇਕ ਦ ਸਕੋਰਪੀਅਨ ਇਨਇਫੈਕਟਿਵ. ਪੈਰਾਲਾਈਜ਼ ਦਾ ਮਤਲਬ ਇਹ ਕੀ ਹੁੰਦਾ? ਜਦੋਂ ਕੋਈ ਕਿਸੇ ਨੂੰ ਅਧਰੰਗ ਹੋ ਜਾਂਦਾ ਹੈ, ਵੈਨ ਅ ਪਰਸਨ ਇਜ਼ ਅਨਏਬਲ ਟੂ ਮੂਵ ਹਿਸ ਔਰਗਨਸ, ਦੈਟ ਇਜ਼ ਪੈਰਾਲਿਸਿਸ. ਵਿਦ ਕੈਂਡਲਸ, ਸੋ ਵਿਦ ਕੈਂਡਲਸ ਐਂਡ ਵਿਦ ਲੈਂਟਰਨਸ ਥਰੋਇੰਗ ਜਾਇੰਟ ਸਕੋਰਪੀਅਨ ਸ਼ੈਡੋਜ਼ ਔਨ ਦ ਮਡ ਬੇਕਡ ਵਾਲਸ, ਦੇ ਸਰਚਡ ਫੋਰ ਹਿਮ, ਹੀ ਵਾਜ਼ ਨਾਟ ਫਾਊਂਡ. ਸੋ ਫਿਰ ਉਹ ਆਪਣੇ ਨਾਲ ਕੀ ਲੈ ਕੇ ਆਏ ਸੀ? ਦੇ ਹੈਡ ਬਰੋਟ ਕੈਂਡਲਸ ਐਂਡ ਦੇ ਹੈਡ ਬਰੋਟ ਲੈਂਟਰਨਸ. ਐਂਡ ਸਿੰਸ ਇਟ ਵਾਜ਼ ਦ ਟਾਈਮ ਆਫ ਨਾਈਟ, ਸੋ ਵੈਨ ਦੇ ਐਂਟਰਡ ਐਂਡ ਵੈਨ ਦੇ ਲੁਕਡ ਫੋਰ ਦ ਸਕੋਰਪੀਅਨ, ਦੇ ਥਰੂ ਵੈਰੀ ਹਿਊਜ ਸ਼ੈਡੋਜ਼ ਔਨ ਦ ਵਾਲਸ ਬਿਕੋਜ਼ ਦੇ ਹੈਡ ਕੈਂਡਲਸ ਇਨ ਦੇਅਰ ਹੈਂਡਸ. ਸੋ ਵਿਦ ਕੈਂਡਲਸ ਐਂਡ ਵਿਦ ਲੈਂਟਰਨਸ throwing giant scorpion shadows on the mud-baked walls, they searched for him. So, ਜਿਹੜੀਆਂ ਮਿੱਟੀ ਨਾਲ ਲਿਪੀਆਂ ਹੋਈਆਂ, ਮੱਡ ਕੀ ਹੁੰਦੀ ਹੈ? ਮਿੱਟੀ. ਸੋ ਜਿਹੜੀਆਂ ਮਿੱਟੀ ਦੇ ਨਾਲ ਲਿਪੀਆਂ ਹੋਈਆਂ ਵਾਲ ਸੀਗੀਆਂ, ਉਹਦੇ ਉੱਪਰ ਕੀ ਹੋ ਰਿਹਾ ਸੀ? ਪਰਛਾਵੇਂ ਪੈ ਰਹੇ ਸੀਗੇ. ਉਹਨਾਂ ਜਿਹੜੇ ਨੇਬਰ ਸੀਗੇ ਉਹਨਾਂ ਦੇ ਪਰਛਾਵੇਂ ਪੈ ਰਹੇ ਸੀਗੇ. With candles and with lanterns throwing giant scorpion shadows on the mud-baked walls, they searched for him. So they looked for him. ਮਤਲਬ ਉਹਨੂੰ ਲੱਭਣ ਲੱਗੇ ਜਿਹੜਾ ਸਕੋਰਪੀਅਨ ਸੀਗਾ. ਸੋ ਨਾਓ ਟੂ ਦ ਚਾਈਲਡਸ ਇਮੈਜੀਨੇਸ਼ਨ, ਦ ਸ਼ੈਡੋਜ਼ ਦੈਟ ਦੇ ਥਰੂ ਔਨ ਦ ਵਾਲਸ, ਦ ਸ਼ੈਡੋਜ਼ ਲੁਕਡ ਲਾਈਕ ਸਕੋਰਪੀਅਨਸ ਓਨਲੀ. ਸੋ ਕਿਉਂ ਇੱਦਾਂ ਹੋਇਆ ਹੋਊਗਾ? ਕਿਉਂ ਬੱਚਿਆਂ ਨੂੰ ਕੀ ਲੱਗ ਰਹੀਆਂ ਸੀ? ਜਿਹੜੇ ਸਾਰੇ ਪਰਛਾਵੇਂ ਸਕੋਰਪੀਅਨ ਵਰਗੇ ਕਿਉਂ ਲੱਗ ਰਹੇ ਸੀ? ਬਿੱਛੂ ਵਰਗੇ ਕਿਉਂ ਲੱਗ ਰਹੇ ਸੀਗੇ? ਬਿਕੋਜ਼ ਦ ਚਾਈਲਡ ਵਾਜ਼ ਨੈਚੁਰਲੀ ਵੈਰੀ ਫਰਾਈਟਨਡ, ਵੈਰੀ ਸਕਿਅਰਡ, ਬਿਕੋਜ਼ ਦ ਮਦਰ ਹੈਡ ਬਿਨ ਬਿਟਨ ਬਾਈ ਦ ਸਕੋਰਪੀਅਨ. ਸੋ ਉਹਨੂੰ ਹਰ ਜਿਹੜੇ ਵੀ ਪਰਛਾਵੇਂ ਸੀਗੇ ਉਹਨਾਂ ਦੇ ਪਿੰਡ ਵਾਲਿਆਂ ਦੇ ਵੀ, ਉਹਨੂੰ ਕਿਹਦੇ ਵਰਗੇ ਲੱਗ ਰਹੇ ਸੀਗੇ? ਦੇ ਲੁੱਕ ਲਾਈਕ ਵੈਰੀ ਹਿਊਜ ਸਕੋਰਪੀਅਨਸ ਬਿਕੋਜ਼ ਹੀ ਵਾਜ਼ ਸਕਿਅਰਡ. ਸੋ ਉਹਨੂੰ they searched for him and they looked for the scorpion. He was not found. Par scorpion nahi milya. Unhone labban di koshish ki thi, but it could not be found. They clicked their tongues. So fir unhone ki kita? They just clicked their tongues. So clicking of the tongues, jadon aapa kise da tars khanne hai, jadon aapa ki kehne hai, bahut bura hoya. So they clicked their tongues. With every movement that the scorpion made, his poison moved in mother's blood, they said. So fir unhone ki kya ke scorpion mil janda ta changa si? Why? Because every movement that the scorpion was making, it was with every movement the poison of the scorpion moved in mother's blood. So just imagine, ਕੀ ਕਹਿ ਰਹੇ ਹੋ ਕਿ ਜਿੰਨੀ ਵਾਰੀ ਵੀ ਸਕੋਰਪੀਅਨ ਮੂਵ ਕਰਦਾ ਹੈ ਉਨੀ ਵਾਰੀ ਜਿਹੜਾ ਜ਼ਹਿਰ ਹੈਗਾ ਉਹ ਕਿਹਦੇ ਵਿੱਚ ਦੌੜਦਾ ਹੈਗਾ? ਮਦਰ ਦੀ ਖੂਨ ਦੇ ਵਿੱਚ ਉਨੀ ਵਾਰੀ ਅੱਗੇ ਨੂੰ ਜਾਂਦਾ ਹੈ. ਸੋ ਜਸਟ ਇਮੈਜਿਨ, ਵਿਦ ਐਵਰੀ ਮੂਵਮੈਂਟ ਦੈਟ ਦ ਸਕੋਰਪੀਅਨ ਮੇਡ, ਹਿਜ਼ ਪੋਇਜ਼ਨ ਮੂਵਡ ਇਨ ਮਦਰਸ ਬਲੱਡ, ਦੇ ਸੈਟ. ਸੋ ਨੈਚੁਰਲੀ ਦਿਸ ਇਜ਼ ਹਾਈਲੀ ਫਾਰ ਫੈਚਡ. ਜਸਟ ਇਮੈਜਿਨ ਕਿ ਸਕੋਰਪੀਅਨ ਹੈਜ਼ ਸਟੰਗ ਦ ਮਦਰ ਐਂਡ ਇਟ ਹੈਡ ਲੈਫਟ ਦ ਪਲੇਸ ਐਂਡ ਨਾਓ ਦ ਦੀਜ ਵਿਲੇਜਰਸ ਆਰ ਲੁਕਿੰਗ ਫੋਰ ਦੈਟ ਸਕੋਰਪੀਅਨ.
सो क्यों लभ रहे हैगे, क्योंकि उन्हां नूं की एक ये सुपरस्टिशन है उन्हां दी। और सुपरस्टिशन की हैगी है कि जिन्नी बार जिन्नी तेज़ी नाल स्कॉर्पियन हुण जाएगा उन्नी तेज़ी दे नाल उहदा जिहड़ा जहर है उह कित्थे दौड़ेगा, मदर दे ब्लड दे विच। सो यू कैन वैल इमेजिन एंड वी कैन इफ वी वी कैन अप्लाई अवर लॉजिक टू इट एंड वी कैन ईजीली अंडरस्टैंड दैट दिस कैन नैवर बी पॉसीबल। पर वो कौन सी बिकॉज देवर इलिटरेट पीपल एंड देवर वेरी सुपरस्टिशियस ऑल्सो, सो दे हैड दिस सुपरस्टिशन। सो नाउ आई मेक एन एंड हियर एंड विल कंटिन्यू विद इट इन माई नेक्स्ट लेक्चर।